ਕੇਵਲ ਅੰਤਰਮੁਖ ਵਿਅਕਤੀ ਹੋ ਕੇ ਆਪਣੀ ਆਤਮਾ ਦਾ ਆਨੰਦ ਦੱਸਦਾ ਹੈ। ਉਹ ਹੀ ਆਤਮਾ ਦਾ ਆਨੰਦ ਸਾਨੂੰ ਯੋਗ ਵਿੱਚ ਤਪ ਸਥਾਨ ਨਿਰਮਲ ਕੁਟੀਆ ਸ਼ੰਭ ਵਾਲੀ ਗਾਂ ਪਟਵਾ ਫਗਵਾੜਾ ਮੇਂ ਸ਼੍ਰੀ ਗੁਰੂ ਅਮਰਦਾਸ ਜੀ ਕੇ 450 ਵਰਸ਼ੀਯ ਜੋਤੀ ਜੋਤ ਦਿਵਸ ਔਰ ਸ਼੍ਰੀ ਗੁਰੂ ਰਾਮਦਾਸ ਜੀ ਕੇ ਗੁਰਤਾ ਦਿਵਸ ਕੋ ਸਮਰਪਿਤ 450 ਵਰਸ਼ੀਯ ਮਹਾਂ ਸ਼ਤਾਬਦੀ ਕੋ ਸਮਰਪਿਤ ਧਾਰਮਿਕ ਸਮਾਗਮ ਕਰਾਇਆ ਗਿਆ। ਇਸ ਨੂੰ ਵਿਚਾਰ ਸਾਗਰ ਵਿੱਚ ਕੌਮੀ ਨਿਸ਼ਚਲ ਰਾਸ਼ਟਰੀ ਨੇ ਇਸ ਤਰ੍ਹਾਂ ਦੱਸਿਆ ਹੈ, ਆਤਮ ਵਿਮੁਖ ਬੁੱਧੀ ਜਨ ਜੋਈ ਇੱਛਾ ਤਾਂ ਹੈ ਵਿਸ਼ੇ ਕੀ ਗੁਰੂ ਜੀ ਦਾ ਇੱਕ ਅੱਖਰ ਹਰਮਨ ਸੰਸਾਰ ਨੂੰ ਦੇਖਦੇ ਹਾਂ। ਸੰਗਾਤ ਸੰਜਾਇਤੀ ਕਾਮਾ ਕ੍ਰੋਧੋ ਵਿਜਾਇਤੀ ਕ੍ਰੋਧ ਆਦਿ ਸੰਮੋਹਾਤ ਸਿਮਰਤੀ ਵਿਭਰਮਾ ਸਿਮਰਤੀ ਦੁਸ਼ਾਦ ਬੁੱਧੀ ਨਾਸ਼ ਬੁੱਧੀ ਨਾਸ਼ਾਦ ਪ੍ਰਭਿਸ਼ਤੀ ਇਕਤਾ ਨਹੀਂ ਹੈ। ਇਸ ਲਈ ਸ੍ਰੀ ਗੁਰੂ ਅਮਰਦਾਸ ਜੀ ਨੇ ਜਿੱਥੇ ਹੈ ਲੈ ਕਰਦੀ ਕਾਇਨਾਤ ਨੂੰ ਅੰਦਰ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਬਹੁਤ ਵੱਡਾ ਵਿਸ਼ਾਲ ਦਿਨ ਹੈ, ਬਹੁਤ ਵੱਡਾ ਸਿੱਖ ਕੌਮ ਵਾਸਤੇ ਵੱਡਾ ਦਿਨ ਹੈ, ਜੋ 450 ਸਾਲਾਂ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਦਾ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਔਰ ਸ਼੍ਰੀ ਗੁਰੂ ਰਾਮਦਾਸ ਪਾਤਸ਼ਾਹ ਦਾ ਜੋ ਗੁਰਤਾ ਗੱਦੀ ਦਿਵਸ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਔਰ ਇਹਨਾਂ ਸਮਾਗਮਾਂ ਦੇ ਵਿੱਚ ਤਖਤਾਂ ਦੇ ਸਿੰਘ ਸਾਹਿਬਾਨ ਔਰ ਨਿਰਮਲ ਭੇਖ ਦੇ ਤੱਤ ਬੇਤੇ ਮਹਾਂਪੁਰਖ ਔਰ ਗੁਰੂ ਘਰ ਦੇ ਕੀਰਤਨੀ ਹੈ, ਗੁਰੂ ਘਰ ਦੇ ਢਾਡੀ ਸਿੰਘ ਸਾਹਿਬਾਨ, ਸਾਡੇ ਇਲਾਕੇ ਦੀਆਂ ਸਰਬੱਤ ਸੰਗਤਾਂ, ਵਿਦੇਸ਼ਾਂ ਦੇ ਵਿੱਚੋਂ ਆਈਆਂ ਸੰਗਤਾਂ ਇਸ ਸ਼ਤਾਬਦੀ ਦੇ ਵਿੱਚ ਬਹੁਤ ਹੀ ਵਿਸ਼ਾਲ ਅਤੇ ਸ਼ਰਧਾ ਦੇ ਨਾਲ ਇਹ ਸ਼ਤਾਬਦੀ ਮਨਾਈ ਜਾ ਰਹੀ ਹੈ। ਭੇਖਾਂ ਦੇ ਸਾਰੇ ਮਹਾਂਪੁਰਖ ਆ ਰਹੇ ਨੇ ਔਰ ਸਿਆਸਤ ਵਾਲੇ ਜਿੰਨੇ ਵੀ ਲੀਡਰ ਨੇ ਇਸ ਸਥਾਨ ਦੇ ਨਾਲ ਜੁੜੇ ਨੇ ਸਾਰੇ ਹਾਜ਼ਰੀ ਭਰ ਰਹੇ ਨੇ, ਜਿੰਨੇ ਵੀ ਇਸ ਸਥਾਨ 'ਤੇ ਪਹੁੰਚੇ ਨੇ ਬਹੁਤ ਹੀ ਸ਼ਖਸ਼ੀਤਾਂ। ਮੈਂ ਉਹਨਾਂ ਦਾ ਤਪ ਸਥਾਨ ਨਿਰਮਲ ਕੁਟੀਆ ਵੱਲੋਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ, ਮਹਾਂਪੁਰਖਾਂ ਦਾ, ਸਿੰਘ ਸਾਹਿਬਾਨਾਂ ਦਾ, ਪ੍ਰਿਟੀਕਲਾਂ ਦਾ ਔਰ ਇਲਾਕੇ ਦੀਆਂ ਸਰਬੱਤ ਸੰਗਤਾਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਮੈਂ ਆਪ ਸੰਗਤ ਨੂੰ ਇਹੀ ਨਿਮਰਤਾ ਸਾਹਿਬ ਦੀ ਬੇਨਤੀ ਕਰਾਂਗਾ ਜੀ, ਜਿਹੜੇ 450 ਸਾਲਾਂ ਸ਼ਤਾਬਦੀ ਹੈ, ਸਾਨੂੰ ਸਾਰਿਆਂ ਨੂੰ ਬਾਣੀ ਅਤੇ ਬਾਣੇ ਨਾਲ ਜੁੜਨਾ ਚਾਹੀਦਾ, ਗੁਰਮਤ ਨਾਲ ਜੁੜਨਾ ਚਾਹੀਦਾ, ਸਿੱਖੀ ਸਿਧਾਂਤਾਂ ਦੇ ਨਾਲ ਜੁੜਨਾ ਚਾਹੀਦਾ। ਅੰਧ ਵਿਸ਼ਵਾਸ ਵੱਲ ਨਾ ਧਿਆਨ ਦਿਓ, ਐਵੇਂ ਫਲਾਹ ਜਿਹੜੀਆਂ ਗੱਲਾਂ ਉਹਨਾਂ ਵੱਲ ਧਿਆਨ ਨਾ ਦਿਓ, ਬਾਣੀ ਪੜ੍ਹੋ, ਆਪਣੇ ਘਰਾਂ ਦੇ ਵਿੱਚ ਤੁਹਾਡੇ ਘਰਾਂ 'ਚ ਆਪੇ ਹੀ ਸਵਰਗ ਬਣ ਜਾਵੇਗਾ ਔਰ ਗੁਰੂ ਅਮਰਦਾਸ ਮਹਾਰਾਜ ਨੇ ਜਿਹੜੀਆਂ ਸਾਨੂੰ ਬਰਕਤਾਂ ਦਿੱਤੀਆਂ ਨੇ, ਗੁਰੂ ਅਮਰਦਾਸ ਮਹਾਰਾਜ ਜਿਹੜੀਆਂ ਵਡਿਆਈਆਂ ਦਿੱਤੀਆਂ ਉਹਨਾਂ ਵਡਿਆਈਆਂ ਤੁਸੀਂ ਆਨੰਦ ਮਾਣੋ। ਫਿਰ ਇੱਕ ਵਾਰ 450 ਸਾਲਾਂ ਸ਼ਤਾਬਦੀ ਦੇ ਆਏ ਹੋਏ ਮਹਾਂਪੁਰਖਾਂ ਦਾ, ਗੁਣੀ ਗਿਆਨੀਆਂ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਰਮਲ ਕੁਟੀਆ ਸ਼ੰਭ ਵਾਲੀ ਪੰਡਵਾ ਫਗਵਾੜਾ ਵਿਖੇ ਜੋ ਸ਼ਤਾਬਦੀ ਸਮਾਗਮ ਧੰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਜੋਤੀ ਜੋਤ ਦਿਵਸ, ਧੰਨ ਧੰਨ ਸਤਿਗੁਰੂ ਰਾਮਦਾਸ ਮਹਾਰਾਜ ਦਾ ਗੁਰਤਾ ਗੱਦੀ ਦਿਵਸ 450 ਸਾਲਾਂ ਇਸ ਪਾਵਨ ਸਥਾਨ 'ਤੇ ਮਨਾਇਆ ਜਾ ਰਿਹਾ, ਜੋ ਬਹੁਤ ਉੱਚ ਕੋਟੀ ਦੇ ਰਾਗੀ, ਢਾਡੀ, ਕਵੀਸ਼ਰ, ਕਥਾਵਾਚਕ ਸੰਤ ਮਹਾਂਪੁਰਸ਼ ਇਸ ਦੇ ਵਿੱਚ ਆ ਕੇ ਸੰਗਤਾਂ ਨੂੰ ਸਤਿਗੁਰਾਂ ਦੀ ਸਿੱਖਿਆ, ਗੁਰੂ ਅਮਰਦਾਸ ਪਾਤਸ਼ਾਹ ਜੀ, ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬਾਣੀ ਦੀ ਸਿੱਖਿਆ, ਸਾਨੂੰ ਜੀਵਨ ਜਿਉਣ ਦਾ ਤਰੀਕਾ ਸਲੀਕਾ ਉਹ ਦੱਸ ਰਹੇ ਆ, ਆਪਣੇ ਜੀਵਨ ਦੇ ਅਨੁਭਵ ਦੱਸ ਰਹੇ ਆ। ਤੋ ਇਹ ਸਾਰਾ ਪ੍ਰੋਗਰਾਮ ਮਹਾਂਪੁਰਸ਼ਾਂ ਨੇ, ਮੇਰੇ ਬਹੁਤ ਹੀ ਸਤਿਕਾਰਯੋਗ ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਪੰਡਵੇ ਵਾਲੇ,
ਉਹਨਾਂ ਦੇ ਨਾਲ ਉਹਨਾਂ ਦੇ ਸਹਿਯੋਗੀ ਸਾਰੇ ਮਹਾਂਪੁਰਸ਼ ਸੰਤ ਬਾਬਾ ਮੱਖਣ ਸਿੰਘ ਜੀ, ਟੂਟੋ ਮਜਾਰਾ, ਹੋਰ ਵੀ ਸਾਰੇ ਮਹਾਂਪੁਰਸ਼ ਨਾਲ ਸਾਥ ਦੇ ਕੇ ਸਾਰਾ ਪ੍ਰੋਗਰਾਮ ਚੱਲ ਰਿਹਾ। ਸੰਗਤਾਂ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦੀ ਜੋ ਵਿਚਾਰਧਾਰਾ ਉਹਦੇ ਨਾਲ ਜੋੜਨ ਦਾ ਇਹ ਉਪਰਾਲਾ ਕੀਤਾ ਜਾ ਰਿਹਾ ਅਤੇ ਜਿਹੜਾ ਸ਼ਤਾਬਦੀ ਸਮਾਗਮ ਮਨਾਉਣ ਦਾ ਮਨੋਰਥ ਹੈ, ਸਾਨੂੰ ਸਾਡੀ ਵਿਰਾਸਤ ਦੇ ਨਾਲ, ਸਾਡੇ ਵਿਰਸੇ ਦੇ ਨਾਲ, ਸਾਡੇ ਗੁਰੂਆਂ ਦੀ ਸਿੱਖਿਆ ਦੇ ਨਾਲ ਜੋੜਨ ਦਾ ਇਹ ਉਪਰਾਲਾ ਹੈ ਤਾਂ ਕਿ ਆਉਣ ਵਾਲੀ ਪੀੜ੍ਹੀ, ਆਉਣ ਵਾਲੇ ਬੱਚੇ ਬੱਚੀਆਂ ਨੂੰ ਇਸ ਗੱਲ ਦਾ ਪਤਾ ਲੱਗ ਸਕੇ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਸਿੱਖਿਆ ਸਾਡੇ ਵਾਸਤੇ ਹੈ, ਅਸੀਂ ਉਸ ਸਿੱਖਿਆ ਨੂੰ ਧਾਰਨ ਕਰਕੇ ਆਪਣੇ ਜੀਵਨ ਦੇ ਵਿੱਚ ਚੱਲਣਾ, ਆਪਣੇ ਜੀਵਨ ਨੂੰ ਵਧੀਆ ਬਣਾਉਣਾ, ਸੁਚੱਜਾ ਬਣਾਉਣਾ। ਅਤੇ ਗੁਰੂ ਮਹਾਰਾਜ ਨੇ ਇਹ ਉਪਰਾਲਾ ਮਹਾਂਪੁਰਸ਼ਾਂ ਤੋਂ ਕਰਵਾਇਆ। ਸ਼੍ਰੀਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ ਵੱਲੋਂ ਸਾਰੀਆਂ ਸੰਗਤਾਂ ਦਾ, ਸਾਰੇ ਕੀਰਤਨੀ ਜਥੇ, ਕਥਾਵਾਚਕ, ਸਾਰੇ ਮਹਾਂਪੁਰਖਾਂ ਦਾ, ਸਮੁੱਚੀ ਸੰਗਤ ਦਾ, ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਨ ਕੋਟ ਧੰਨਵਾਦ। ਸਾਰੇ ਜਿੰਨੇ ਵੀ ਮੀਡੀਆ ਵਾਲੇ ਇਸ ਗੱਲ ਨੂੰ ਦੂਰ ਤੱਕ ਦੇਸ਼ਾਂ ਵਿਦੇਸ਼ਾਂ ਵਿੱਚ ਪਹੁੰਚਾ ਰਹੇ ਆ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।